ज्यादा यूज कर दे, क्योंकि असी इस तरीके दे ना ब्लड बॉडी दा टेंपरामेंट साडे कोल आ जांदा है और उस रिलेटेड ही फिर उन्हूं डायग्नोज असी कर लैंदे हां। बहुत सारे पेशेंट जो सामने बैठे होंदे ना वह कहिंदे जी डॉक्टर साहब मैनू क्योंकि पेशेंट जो बैठता उन्हें पहला असं पुछते हाँ जी दसो जी, तो कहते जी मेरी शुगर है। ठीक है, जो उन्हें शुगर का नाम ले लिया तो यह दोष कि आ गया लिम्फैटिक पैनक्रिया का दोष आ गया लिम्फैटिक, वो ज्यादा हारमोन ज्यादा इंसुलिन बन रही है ज घट बन रही है ज्यादा बन रही है। ठीक है, तो वह दोष आ गया, तो जे वह हूँ वह आ गया नाल दी नाल उदा जिहड़े दूसरे डिसऑर्डर ने वह भी असी नाल दी नाल ही उन्हां दे अगे रख लैने आ। हाँ जी, नींद किस तरह जी तुहाडी, तलियां चों सेक ते नहीं निकलदा, हाँ बाथरूम लग के ते नहीं आ रहा, कमर च दर्द नहीं हो रहा, हुण उत्थे कमर च दर्द भी दो तरीके दा आंदा, एक तो आ गया अपना रीढ़ दी हड्डी नाल जुड़िया होया, दूसरा आ गया अगर किडनी दे विच सैक्रेशन सही नहीं हो रही तां वी होणा, कैल्सीफिकेशन हो रही है, कोई स्टोन बन रहा है तो तभी कमर से दर्द हो सकता है, तो उस नाल रिलेटेड उन्हें क्वेश्चनिंग की जाती है, नाल ज्यादा शक्ति जी किस तरह है तो वह रिलेट कर जाती है, तो उन्होंने बहुत सारे पेशेंट असं पहले पूछ लिया जाता जी, जो कई बार पेशेंट सानू कहता जी बच्चेदानी जी के रिमूव है, तो मोस्टली असं ही क्वेश्चन करते हैं कोई ऑपरेशन या सर्जरी, तो कहते जी बच्चेदानी जी है यूटरस में रिमूव करवा दिता गया सी, तो उन्होंने असं नैक्सट क्वेश्चन ये करते हैं कि इतने भारापन महसूस करते हो, ठीक है, तलियां जो सेक निकल रहा है जलन हो रही है, तो यह सारा का सारा टैंपरामेंट बेस ही डायग्नोज किया जाता है, तो वह साढ़े लिए काफ़ी ईजी हो जाता शॉर्ट टाइम के जज कर लेने है। अच्छा, जो न्यू पेशेंट आंदा मोस्टली क्योंकि मेरा जो कैबन है वो तुरे चलता आता पेशेंट मैनू नज़र, मतलब वो कदम पैर मैनू नज़र नहीं आते लेकिन फेस आ जरा अगर वह हूँ मैं तुम्हें चेहरे और जी बनतर है उतो थोड़ा जहा मैं आइडिया दस दूँ, जिन्हों लोगों का जो नक है नोज है नक के इतने ब्रिज बनता है, ब्रिज बन के अगो नक नीचे आ जाता है ढल जाता है, ये लिम्फैटिक ने दोष वाले ने रस तंत्र दे डिसऑर्डर ना चाहते हैं, जिन्हों का नक तिखा है क्योंकि मस्तिष्क तो जो नीचे आने ना रूप बनता है टोआ टाइप बन जाता है, तो इस तो के थोड़ा जा उभर के फिर नीचे चला गया वो लिम्फैटिक डिसऑर्डर ते रस तंत्र दे डिसऑर्डर च। अच्छा, जिन्हों का इतों सीधा ब्रिज नहीं बनया सीधा तिखा है शार्प है वो ब्लड टैंपरामेंट वाले, ठीक है। अच्छा, जिन्हां दे हसदे टाइम गल्लां तुहाडे आईब्रो तो भी उपर आ जांदियां ने ये ब्लड वाले आ, जिन्हां दे जिन्ना मर्जी हस लैण ओह इत्थे बहुता फर्क नहीं आंदा ये लिम्फैटिक, ठीक है। अच्छा, एक होर है जिन्हां दे फेस दे हाव भाव तेजी नाल चेंज हुंदे ने, तुसीं देखिया इक मिंट बंदे दे चेहरे पहलां तां यार बड़ा खुश सी ते हुण इहदे मत्थे ते डी त्योड़ियां, ठीक है, ये ब्लड वाला है, जो रस वाले ने इन्हों खुशी च भी तुम उ मिलने तो गुस्से च भी तुम सिमिलर ही मिलने, ज्यादा जज नहीं कर पाओगे गुस्से च बैठा खुश बैठा है ये रस वाले मोस्टली जो, ठीक है। तो यह फेस इंप्रैशन बनतर तो सानू काफ़ी आइडिया हो जाता है ये है। हाँ जी, फिर भी सानू कन्फ्यूजिंग हो फिर नैक्सट असं क्वेश्चन करते हाँ जी थोड़े थोड़े शूज है जी जुत्ती पहनते हो वो किधरों ज्यादा घसती हैगी है, ठीक है, तो कई पता होंगे तो देख के दस देने, जिन्हें वह भी नहीं दस पाते तो कई बार असं चला के भी देखते थी थोड़ा चल के दिखाओ, ठीक है, तो उतो फिर होर कई दोष। हाँ जे इन भी कुछ सानू तसली ना हो फिर एट द एंड असं पल्स डायग्नोज करवा कर लें है, बहुत सारे पेशेंट को असं खुद ही कह दीदा ये तो पल्स डायग्नोज करनी पड़ेगी, ठीक है। तो ये सारे ने हूँ मैं अगे थोड़ा होर डिटेल्ड करूँगा कि ब्लड नूं जे बनाउण वाले तंत्र च प्रॉब्लम है तो किहड़े किहड़े सिमटम तुहाडी बॉडी दे रही है, इहनूं मैं होर डिटेल्ड करूँगा। ब्लड नूं वरतण वाले च तां की तुहानूं सिमटम आ रहे ने, ब्लड नूं प्यूरीफाई करन वाले तां की सिमटम आ रहे ने, सेम ही रस प्रणाली दे विच तां उहनूं मैं प्रॉपर डिटेल्ड करूँगा, तो इनू सारे जिहड़े देखने वाले ने स्रोते अपने वो इन नोट डाउन भी कर सकते हैं।
मैं इहदे उत्ते प्रॉपर अज नोट्स बनाए सी कि हर बरीकी चीज़ आपां अगे रख सकीए। सब तो पहला देखो ब्लड की मैनुफैक्चरिंग, मैनुफैक्चरिंग कौन करता है? लीवर ते बोन मैरो, ठीक है। बिल्कुल हाँ तो जिन्हें भी आप हुण तक पॉइंट्स दसे ने इहदे विच जिन्होंने ब्लड नाल रिलेटेड जिन्हों का टैंपरामेंट हैगा तां उन्हां दे अंदर अगर लीवर दा डिसऑर्डर चल रहा है तां उन्हां दी स्किन दे उत्ते रिएक्शन आ रहे होंगे, जां खारिश हो रही होएगी जां सुखी खारिश हो रही होएगी, जां स्किन दी कोई प्रॉब्लम चल रही होएगी उन्हां दी पक्का, ठीक है। दूसरा उन्हां दी आईज ने येलोश भी हो सकदियां ने, ठीक है। तीसरा उन्हां नूं कितें पीलिया जां तां होण वाला जां होया जां पहला पुराना होया सी, भावें 20 साल पुराना हो, ठीक है, लेकिन पीलिया हो चुकिया। नेक्स्ट है एबिनोमिनल पेन ते स्वेलिंग, पेट दे विच दर्द दा होना, और जां लत्तां ते स्वेलिंग होना, ठीक है, लेग स्वेलिंग, और जां जिहड़े अपने गिट्टे ने एंकल्स ने उन्हां ते भी स्वेलिंग होना, खारिश होना चमड़ी दी, घबराहट होना, वॉमिटिंग आना, ठीक है, और बाथरूम ज्यादा पीलेपन दे विच आना। ये लीवर मीन्स ब्लड नू बनाउण वाले डिसऑर्डर ने। जे जे सिम्टम आ रहे ने तां तुहाडे लीवर दे विच डिसऑर्डर बन रहा है, उहदे लक्षण विगड़ रहे हैं। नेक्स्ट है बोन मैरो, ठीक है, जिन्हां दा ब्लड नहीं बन रहा, नीमिक ने, वो बोन मैरो दा दोष आ गया ते बॉडी उहनां दी ब्लड टेम्परामेंट दी होगी, ठीक है। हार्ट बीट तेज हो रही है तो भी बोन मैरो नाल डिसऑर्डर जुड़िया हुआ है। इररेगुलर हार्ट बीट होंगी है जिन्होंने आप कह दें, जिन्हां दे मसूड़ियां दे विचों ब्लड निकलता है, ठीक है, तो वह भी बोन मैरो नाल रिलेट करता है सीधा, ठीक है। और एपीलेप्सी की अगर प्रॉब्लम है तो वह भी बोन मिर्गी मैरो रिलेट कर जाती हैगी है। अगर सारी बॉडी मिर्गी की खारिश हो रही तो वह भी बोन मैरो नाल रिलेट कर रही है, ठीक है। ये ब्लड नू बनाउण वाले तंत्र दे दोष जिहड़े कि चल रहे होंगे ने बॉडी च, जां तां होण वाले है जां चल रहे ने जां चल के एक बारी रुक चुके ने, ये तिने तरह दा ही होंदा है। अगे अगे यूज करन वाले पंज तंत्र ने जिहड़े यूज करदे ने, वेन्स, आर्टरीज, ब्रेन, नर्वस सिस्टम ते हार्ट। जे वेन्स च प्रॉब्लम आ गई आ रही है तां सब तो पहला साइन होंदा है वेरीकोज वेन दा, ठीक है, ਤੁਹਾਡੀਆਂ ਲੈਗਸ ਦੇ ਉੱਪਰ ਵੈਰੀਕੋ ਵੇਨਸ ਬਣ ਜਾਂਦੀਆਂ ਨੇ, ਤਾਂ ਇਟ ਮੀਨਸ ਤੁਹਾਡੀ ਵੇਨਸ ਬਲੌਕੇਜ ਬਣ ਰਹੀ ਹੈ। ਤਾਂ ਬਲੌਕੇਜ ਬਣ ਰਹੀ ਹੈ ਇਹਦਾ ਮਤਲਬ ਬਲੱਡ ਤਾਂ ਬਣ ਰਿਹਾ, ਬਲੱਡ ਪ੍ਰੋਪਰ ਯੂਜ਼ ਨਹੀਂ ਹੋ ਰਿਹਾ ਕਿਉਂਕਿ ਮੂਵ ਹੀ ਨਹੀਂ ਹੋ ਰਿਹਾ, ਬਲੌਕੇਜ 'ਚ ਫਸ ਗਿਆ ਉਹ, ਠੀਕ ਹੈ। ਲੈਗਸ 'ਚ ਸਵੈਲਿੰਗ ਆ ਰਹੀ ਹੋਏਗੀ ਨਾਲ, ਔਰ ਲੈਗਸ ਪੇਨ ਵੀ ਕਰਦੀਆਂ ਹੋਣਗੀਆਂ, ਇਹ ਵੇਨਸ ਨਾਲ ਰਿਲੇਟਡ। ਆਰਟਰੀਜ਼, ਅਗਰ ਆਰਟਰੀਜ਼ ਦੇ ਅੰਦਰ ਡਿਸਆਰਡਰ ਹੈ ਤਾਂ ਕਿਹੜੇ ਕਿਹੜੇ ਤੁਹਾਨੂੰ ਸਿਮਟਮ ਆ ਰਹੇ ਹੋਣਗੇ, ਜਿਸ ਤੋਂ ਤੁਹਾਨੂੰ ਆਈਡੀਆ ਹੋ ਜਾਏਗਾ ਤੁਹਾਡਾ ਬਲੱਡ ਪ੍ਰੋਪਰ ਯੂਜ਼ ਇੱਥੇ ਨਹੀਂ ਹੋ ਰਿਹਾ। ਚੈਸਟ ਤੇ ਪੇਨ ਰਹਿਣਾ, ਕਾਲਾਪਨ ਹੋਣਾ, ਠੀਕ ਹੈ, ਔਰ ਧੜਕਨ ਬਹੁਤ ਜ਼ਿਆਦਾ ਸਪੀਡ ਨਾਲ, ਟੈਕੀਕਾਰਡੀਆ ਜਿਹਨੂੰ ਬੋਲ ਦਿੰਦੇ ਹਾਂ ਆਪਾਂ, ਔਰ ਸ਼ੋਰਟਨੈਸ ਆਫ ਬ੍ਰੀਥ, ਬਹੁਤ ਜ਼ਿਆਦਾ ਸਾਹ ਦਾ ਫੁੱਲਣਾ, ਛੋਟੇ ਛੋਟੇ ਸਾਹ ਤੇਜ਼ੀ ਨਾਲ ਆਉਣਾ, ਠੀਕ ਹੈ, ਇਹ ਆਰਟਰੀਜ਼ ਦੇ ਡਿਸਆਰਡਰ ਹੁੰਦੇ ਨੇ। ਅੱਗੇ ਆ ਗਿਆ ਬ੍ਰੇਨ, ਸਿਰ ਦੇ ਵਿੱਚ ਦਰਦ ਰਹਿਣਾ, ਮੈਮਰੀ ਦਾ ਵੀਕ ਹੋ ਜਾਣਾ, ਔਰ ਨਮਨੈਸ ਰਹਿਣਾ ਹੱਥਾਂ ਪੈਰਾਂ ਦੇ ਵਿੱਚ, ਔਰ ਬਾਹਾਂ ਦੇ ਵਿੱਚ ਵੀ ਨਮਨੈਸ ਰਹਿਣਾ, ਲੱਤਾਂ ਦੇ ਵਿੱਚ ਵੀ ਨਮਨੈਸ ਰਹਿਣਾ, ਔਰ ਵੋਮਿਟਿੰਗ ਆਉਣਾ, ਚੱਕਰ ਆਉਣਾ, ਔਰ ਫਿਟਨੈਸ ਦੀ ਪ੍ਰੋਬਲਮ, ਔਰ ਉੱਚਾ ਸੁਣਨਾ, ਔਰ ਸਹੀ ਦਿਖਾਈ ਬਣਾ ਦੇਣਾ, ਇਹ ਸਾਰੇ ਡਿਸਆਰਡਰ ਬ੍ਰੇਨ ਦੇ ਹੁੰਦੇ ਨੇ ਜਦੋਂ ਤੁਹਾਡਾ ਬਲੱਡ ਯੂਜ਼ ਬੋਡੀ ਸਹੀ ਨਹੀਂ ਕਰ ਰਹੀ ਹੁੰਦੀ, ਉਦੋਂ ਬ੍ਰੇਨ ਇਹ ਵਾਲੇ ਸਿਮਟਮ ਮੋਸਟਲੀ ਦਿੰਦਾ ਹੈਗਾ। ਜਿਨ੍ਹਾਂ ਦੇ ਅੰਦਰ ਇਹ ਡਿਸਆਰਡਰ ਹੈ ਤਾਂ ਬ੍ਰੇਨ ਉਹਨਾਂ ਦੇ ਇਹ ਵਾਲੀ ਐਕਟੀਵਿਟੀ ਨਹੀਂ ਹੋ ਰਹੀ ਬਲੱਡ ਨਾਲ ਜੁੜੀ ਹੋਈ। ਅੱਗੇ ਨਰਵਸ ਸਿਸਟਮ, ਜੋ ਨਰਵਸ ਸਿਸਟਮ ਸਾਡਾ ਵੀਕ ਹੁੰਦਾ ਹੈ ਤਾਂ ਉੱਥੇ ਵੀ ਬਲੱਡ ਪ੍ਰੋਪਰ ਯੂਜ਼ ਨਹੀਂ ਹੁੰਦਾ, ਤਾਂ ਉਹਦੇ ਵਿੱਚ ਅਚਾਨਕ ਸਿਰ 'ਚ ਦਰਦ ਉੱਠ ਪੈਣਾ, ਠੀਕ ਹੈ, ਮਸਲ ਕਮਜ਼ੋਰ ਹੋ ਜਾਣਾ ਤੇ ਮੈਮਰੀ ਦਾ ਲੋ ਹੋ ਜਾਣਾ, ਲੂਜ਼ ਹੋ ਜਾਣਾ, ਇੱਕਦਮ ਤੁਹਾਡੀ ਮੈਮਰੀ ਕੁਛ ਦਿਨਾਂ 'ਚ ਹੀ ਘਟਣੀ ਸ਼ੁਰੂ ਹੋ ਗਈ, ਇਟ ਮੀਨਸ ਤੁਹਾਡਾ ਨਰਵਸ ਸਿਸਟਮ ਹਾਈਪੋ ਮੋਡ 'ਚ ਚਲਾ ਗਿਆ, ਠੀਕ ਹੈ। ਔਰ ਫਿਫਥ ਹੈ ਹਾਰਟ, ਬੀਪੀ ਦਾ ਹਾਈ ਔਰ ਲੋ ਹੋਣਾ, ਚੈਸਟ ਪੇਨ ਹੋਣਾ, ਲੈਫਟ ਬਾਜੂ ਦੇ ਵਿੱਚ ਦਰਦ ਹੋਣਾ, ਹਾਰਟ ਬਰਨ ਹੋਣਾ, ਬਹੁਤ ਜ਼ਿਆਦਾ ਤੇਜ਼ੀ ਨਾਲ ਪਸੀਨਾ ਆਉਣਾ, ਤਰੇਲੀਆਂ ਆਉਣੀਆਂ, ਸਰੀਰ ਦਾ
ਬਹੁਤ ਇੱਕ ਡਿਜ਼ੀਨੈਸ ਜਿਹਨੂੰ ਕਹਿ ਦਿੰਦੇ ਆ, ਆਲਸੀ ਹੋ ਜਾਣਾ ਔਰ ਹਾਰਟ ਦੀ ਕੋਈ ਸਮੱਸਿਆ ਆ ਜਾਣੀ। ਠੀਕ ਹੈ, ਇਹ ਬਲੱਡ ਨੂੰ ਸਹੀ ਨਾ ਯੂਜ਼ ਕਰਨ ਵਾਲੇ ਡਿਸਆਰਡਰ ਕਰਕੇ ਹਾਰਟ ਦੇ ਵਿੱਚ ਇਹ ਚੀਜ਼ਾਂ ਆ ਜਾਂਦੀਆਂ ਨੇ। ਲਾਸਟ ਆ ਗਿਆ ਜੀ ਬਲੱਡ ਨੂੰ ਸਾਫ਼ ਕਰਨ ਵਾਲੇ, ਲੰਗਸ ਤੇ ਕਿਡਨੀ। ਜੇ ਇਹ ਦੋ ਪ੍ਰੋਪਰ ਫੰਕਸ਼ਨ ਵਰਕ ਨਹੀਂ ਕਰ ਰਹੇ ਤਾਂ ਜੋ ਕੀ ਕੀ ਡਿਸਆਰਡਰ ਚੱਲ ਰਹੇ ਹੋਣਗੇ, ਕਫ ਜਾਂ ਤਾਂ ਹੋ ਰਹੀ ਹੈ ਜਾਂ ਹੋਣ ਵਾਲੀ ਹੈ ਜਾਂ ਹੋ ਕੇ ਰੁਕ ਚੁੱਕੀ ਹੈ। ਠੀਕ ਹੈ, ਸਾਹ ਲੈਣ 'ਚ ਦਿੱਕਤ ਆਉਣਾ, ਚੈਸਟ ਤੇ ਪੇਨ ਹੋਣਾ, ਦਮਾ। ਠੀਕ ਹੈ, ਜਿਹਨਾਂ ਨੂੰ ਦਮਾ ਉਹਨਾਂ ਦੀ ਫਿਲਟਰੇਸ਼ਨ ਲੰਗਸ ਨਹੀਂ ਕਰਦੇ ਹੈਗੇ, ਔਰ ਬਹੁਤ ਜ਼ਿਆਦਾ ਫੀਵਰ ਹੋ ਜਾਣਾ ਤੇਜ਼ੀ ਨਾਲ, ਔਰ ਟੀਬੀ ਦੀ ਸਮੱਸਿਆ ਹੋ ਜਾਣਾ। ਇਹ ਲੰਗਸ ਦੀਆਂ ਐਕਟੀਵਿਟੀਜ਼ ਨੇ, ਹਾਈਪੋ ਔਰ ਹਾਈਪਰ, ਔਰ ਇਹ ਬਲੱਡ ਪੋਰੀਫਿਕੇਸ਼ਨ ਦਾ ਹਿੱਸਾ ਬਣ ਜਾਂਦੇ ਆ। ਅੱਗੇ ਆ ਗਿਆ ਜੀ, ਨੈਕਸਟ ਆ ਗਿਆ ਜੀ ਕਿਡਨੀ, ਇਹ ਵੀ ਬਲੱਡ ਪੋਰੀਫਿਕੇਸ਼ਨ ਦਾ ਪਾਰਟ ਹੈ। ਨੋਜ਼ੀ, ਅਗਰ ਕਿਡਨੀ ਦੇ ਵਿੱਚ, ਕਿਉਂਕਿ ਕਿਡਨੀ ਇੱਕ ਇਸ ਤਰ੍ਹਾਂ ਦਾ ਔਰਗਨ ਹੈ ਔਰ ਇਹਦੇ ਡਿਸਆਰਡਰ ਇਸ ਤਰ੍ਹਾਂ ਦੇ ਹੁੰਦੇ, ਬੜੇ ਸਾਇਲੈਂਟ ਹੁੰਦੇ ਨੇ, ਇਹ ਜ਼ਿਆਦਾ ਸਿਮਟਮ ਨਹੀਂ ਖੁੱਲ੍ਹ ਕੇ ਨਹੀਂ ਦਿੰਦੇ ਜਦੋਂ ਪੇਸ਼ੈਂਟ ਨੂੰ ਕੋਈ ਜਲਦੀ ਸਮਝ, ਲੇਕਿਨ ਬੜੇ ਸੈਂਸਿਟਿਵ ਜਿਹੇ ਸਿਮਟਮ ਆਉਂਦੇ ਨੇ ਵਿੱਚ, ਜਿਵੇਂ ਕਿ ਨੋਜ਼ੀਆ, ਘਬਰਾਹਟ ਹੋਣਾ, ਵੋਮਿਟਿੰਗ ਆਉਣਾ, ਨੀਂਦ ਦਾ ਘੱਟ ਜਾਣਾ, ਬੀਪੀ ਦਾ ਵੱਧ ਜਾਣਾ ਔਰ ਸਟੋਨ ਦਾ ਬਣਨਾ, ਇਟ ਮੀਨਸ ਤੁਹਾਡੀ ਕਿਡਨੀ 'ਚ ਸੈਕਰੇਸ਼ਨ ਨਹੀਂ ਹੋ ਰਹੀ। ਠੀਕ ਹੈ, ਔਰ ਬਲੱਡ ਪੋਰੀਫਿਕੇਸ਼ਨ ਨਹੀਂ ਹੋ ਰਹੀ। ਸੋ ਇਹ ਬਲੱਡ ਨਾਲ ਜੁੜੇ ਹੋ ਗਏ। ਔਰ ਨੈਕਸਟ ਮੈਂ ਲਾਸਟ 'ਤੇ ਕਲੀਅਰ ਕਰੂੰਗਾ, ਲਿਮਫੈਟਿਕ ਜਿਹੜੇ ਰਸ ਤੰਤਰ ਦੇ ਨਾਲ ਜੁੜੇ ਹੋਏ ਡਿਸਆਰਡਰ ਨੇ। ਲਿਮਫੈਟਿਕ ਦੇ ਵਿੱਚ, ਕਿਉਂਕਿ ਹਾਰਮੋਨਲ ਆ ਜਾਂਦੇ ਨੇ, ਇਹਦੇ ਅੰਦਰ ਹਾਰਮੋਨਸ ਨੂੰ ਬਣਾਉਣ ਵਾਲੇ ਜਿਹੜੇ ਗਲੈਂਡਸ ਨੇ, ਮੈਂ ਇਹਨੂੰ ਬਰੀਫ ਕਰਨ ਦੀ ਕੋਸ਼ਿਸ਼ ਕਰੂੰਗਾ, ਜਿਵੇਂ ਕਿ ਪਿਟਿਊਟਰੀ ਗਲੈਂਡ ਆ ਗਿਆ ਆਪਣਾ। ਹੁਣ ਇਹਦੇ ਅੰਦਰ ਜਦੋਂ ਡਿਸਆਰਡਰ ਹੁੰਦਾ ਨਾ, ਸਾਡੀ ਬਾਡੀ ਸਿਮਟਮ ਕੀ ਦਿੰਦੀ ਹੈ, ਸਿਰ 'ਚ ਦਰਦ ਰਹਿਣਾ, ਸੈਕਸੁਅਲ ਡਿਸਫੰਕਸ਼ਨ, ਜਿਹਨਾਂ ਦਾ ਵੀ ਸੈਕਸੁਅਲ ਡਿਸਫੰਕਸ਼ਨ ਹੈ ਤਾਂ ਪਿਟਿਊਟਰੀ ਜਿਹੜਾ ਗਲੈਂਡ ਹੈ ਉਹਦਾ, ਉਹ ਹਾਈਪੋ ਮੋਡ ਦੇ ਵਿੱਚ ਹੈ ਜਾਂ ਹਾਈਪਰ ਹੈ, ਦੋਨਾਂ 'ਚੋਂ ਇੱਕ ਚੀਜ਼ ਹੈ। ਇਰੈਗੂਲਰ ਇਨਫਰਟੀਲਿਟੀ, ਠੀਕ ਹੈ, ਨਪੁੰਸਕਤਾ ਜਿਹਨੂੰ ਕਹਿ ਦਿੰਦੇ, ਟਾਇਰਡਨੈਸ, ਬਹੁਤ ਜ਼ਿਆਦਾ ਥਕਾਵਟ, ਆਪਾਂ ਕਹਿੰਦੇ ਅਸੀਂ ਕੀਤਾ ਵੀ ਕੁਛ ਨਹੀਂ ਅਤੇ ਥੱਕੇ ਪਏ ਹਾਂ। ਹੇਅਰ ਫਾਲਿੰਗ, ਵਾਲਾਂ ਦਾ ਚੜਨਾ, ਠੀਕ ਹੈ, ਇਹ ਉਹ ਦੋਸ਼ ਨੇ ਜਿਹੜੇ ਬਲੱਡ ਨੂੰ, ਉਹ ਸੋਰੀ ਰਸ ਨੂੰ ਬਣਾਉਣ ਵਾਲੇ ਡਿਸਆਰਡਰ ਦੇ ਵਿੱਚ ਆ ਜਾਂਦੇ ਨੇ। ਔਰ ਉਹਦੇ ਵਿੱਚ ਆਪਾਂ ਗੱਲ ਕਰ ਰਹੇ ਹੈਗੇ ਗਲੈਂਡਸ ਦੀ, ਗਲੈਂਡਸ ਦੇ ਸਭ ਤੋਂ ਪਹਿਲਾਂ ਆ ਗਿਆ ਪਿਟਿਊਟਰੀ, ਸੈਕਿੰਡ ਆ ਗਿਆ ਥਾਇਰਾਇਡ। ਥਾਇਰਾਇਡ ਦੇ ਵਿੱਚ ਇੱਕ ਤਾਂ ਸਭ ਤੋਂ ਪਹਿਲਾਂ ਇਮਿਊਨਿਟੀ ਜਿਹੜਾ ਸਿਸਟਮ ਹੈ ਉਹ ਸਾਡਾ ਐਬਨੋਰਮਲ ਹੁੰਦਾ ਹੈ, ਅਗਰ ਹੋ ਰਿਹਾ ਹੈ ਤਾਂ ਥਾਇਰਾਇਡ ਦੇ ਵਿੱਚ ਵੀ ਸੈਕਰੇਸ਼ਨ ਦੀ ਪ੍ਰੋਬਲਮ ਆ ਰਹੀ ਹੈ ਇਸ ਗਲੈਂਡ ਦੇ ਵਿੱਚ ਵੀ। ਠੀਕ ਹੈ, ਇਮਿਊਨਿਟੀ ਨੋਟ ਓਨਲੀ ਨਰਵਸ ਸਿਸਟਮ ਨਾਲ ਜੁੜਿਆ ਹੁੰਦਾ, ਇਹ ਥਾਇਰਾਇਡ ਨਾਲ ਵੀ ਰਿਲੇਟ ਕਰ ਜਾਂਦਾ ਹੈ। ਮਸਲ ਦੇ ਵਿੱਚ ਕਮਜ਼ੋਰੀ ਆ ਜਾਣੀ, ਕੌਨਸਟੀਪੇਸ਼ਨ ਦਾ ਰਹਿਣਾ, ਵਜ਼ਨ ਦਾ ਵਧਣਾ ਅਤੇ ਘਟਣਾ, ਇਹ ਥਾਇਰਾਇਡ ਇਹਨਾਂ ਸਾਰੀਆਂ ਜਗ੍ਹਾ ਦੇ ਉੱਤੇ ਆਪਣੀ ਐਕਟੀਵਿਟੀਜ਼ ਕਰਦਾ ਹੈ। ਠੀਕ ਹੈ, ਅਗਰ ਇਹ ਚੀਜ਼ਾਂ ਹੋ ਰਹੀਆਂ ਨੇ, ਹਲਚਲ ਹੋ ਰਹੀ ਹੈ, ਤਾਂ ਹੁਣ ਦੇਖੋ ਕੌਨਸਟੀਪੇਸ਼ਨ ਵੀ ਰਿਲੇਟ ਕਰ ਗਈ ਥਾਇਰਾਇਡ ਨਾਲ, ਅਤੇ ਅਸੀਂ ਕੌਨਸਟੀਪੇਸ਼ਨ ਨੂੰ ਕਿਹਦੇ ਨਾਲ ਰਿਲੇਟ ਕਰਦੇ ਹਾਂ, ਪੇਟ ਨਾਲ। ਠੀਕ ਹੈ, ਪੇਟ ਦੀ ਗੜਬੜੀ ਵੀ ਤੁਹਾਡੇ ਥਾਇਰਾਇਡ ਨੂੰ ਇੰਬੈਲੈਂਸ ਕਰਦੀ ਹੈ। ਤਾਂ ਅੱਗੇ ਆ ਗਿਆ ਥਾਈਮਸ ਗਲੈਂਡ, ਥਾਈਮਸ ਗਲੈਂਡ ਦੇ ਟੀ ਸੈੱਲ ਬਣਦੇ ਨੇ, ਵਾਈਟ ਬਲੱਡ ਸੈੱਲ ਬਣਦੇ ਨੇ ਸਾਡੇ, ਇਮਿਊਨਿਟੀ ਸੈੱਲ ਜਿਹਨੂੰ ਕਹਿ ਦਿੰਦੇ, ਉਹ ਬਣਦੇ ਨੇ ਉੱਥੇ। ਅਗਰ ਪਸੀਨਾ ਬਿਲਕੁਲ ਨਹੀਂ ਆ ਰਿਹਾ, ਇਟ ਮੀਨਸ ਤੁਹਾਡਾ ਥਾਈਮਸ ਗਲੈਂਡ ਹਾਈਪੋਮੋਡ 'ਚ ਹੈ, ਇਮਿਊਨਿਟੀ ਸੈੱਲ ਨਹੀਂ ਬਣ ਰਹੇ ਪ੍ਰੋਪਰ। ਚੈਸਟ ਪੇਨ ਰਹਿੰਦੀ ਹੈ, ਇਹ ਵੀ ਉਹਦੇ ਨਾਲ ਜੁੜੀ ਹੋਈ ਹੈ ਚੀਜ਼। ਵੇਟ ਘਟਣਾ ਸ਼ੁਰੂ ਹੋ ਗਿਆ, ਲੂਜ਼ ਹੋ ਰਹੇ, ਤਾਂ ਜਿਹੜਾ ਥਾਈਮਸ ਗਲੈਂਡ ਉਹ ਉਹਦੇ ਅੰਦਰ ਪ੍ਰੋਬਲਮ ਆ ਰਹੀ ਹੈਗੀ ਹੈ, ਟ੍ਰਬਲਿੰਗ ਇਨ। ਉਸ ਤੋਂ ਬਾਅਦ ਆ ਗਿਆ ਭੁੱਖ ਦਾ ਘੱਟ ਜਾਣਾ, ਜਦੋਂ ਭੁੱਖ ਘੱਟਦੀ ਹੈ ਨਾਲ ਵੇਟ ਵੀ ਘੱਟਦਾ। ਠੀਕ ਹੈ, ਇਹ ਥਾਈਮਸ ਗਲੈਂਡ ਨਾਲ ਦਾ ਡਿਸਆਰਡਰ ਹੈ ਲਿਮਫੈਟਿਕ ਮੈਨੂਫੈਕਚਰਿੰਗ ਦੇ ਫੰਕਸ਼ਨ ਦੇ ਵਿੱਚ। ਅੱਗੇ ਆ ਗਿਆ ਹਾਈਪੋਥੈਲਮਸ ਦੇ ਵਿੱਚ, ਅਗਰ ਪਸੀਨਾ ਆ ਰਿਹਾ ਲੇਕਿਨ ਉਹ ਠੰਡਾ ਪਸੀਨਾ ਆ ਰਿਹਾ, ਠੀਕ, ਔਰ ਹੇਅਰ ਫਾਲ ਹੋ ਰਿਹਾ, ਇੰਪੋਟੈਂਸੀ, ਕੌਨਸਟੀਪੇਸ਼ਨ ਔਰ ਡਿਪਰੈਸ਼ਨ, ਇਹ ਸਾਰੇ ਦੇ ਸਾਰੇ ਹਾਈਪੋਥੈਲਮਸ ਗਲੈਂਡ ਦੇ ਡਿਸਆਰਡਰ ਨੇ। ਰੀਨਲ, ਰੀਨਲ ਮੀਨਸ ਕਿਡਨੀ ਨੂੰ ਮੈਡੀਕਲ ਲੈਂਗੁਏਜ ਰੀਨਲ ਬੋਲਿਆ ਜਾਂਦਾ ਹੈ। ਯੂਰੀਨੇਸ਼ਨ, ਬਾਥਰੂਮ ਨਾਲ
ਆਗੇ ਦੋ ਜੁੜੇ ਹੋਏ ਦੋਸ਼ ਜਿਹਨੂੰ ਮੂਤਰ ਦੋਸ਼ ਵੀ ਕਹਿ ਦਿੱਤਾ ਜਾਂਦਾ, ਲੋ ਪੋਟਾਸ਼ੀਅਮ ਲੈਵਲ, ਬੀਪੀ ਦਾ ਹਾਈ ਹੋਣਾ ਜਾਂ ਲੋ ਹੋਣਾ, ਨਮਨੈਸ ਬਾਡੀ ਦੇ ਵਿੱਚ, ਸਿਰ ਦੇ ਵਿੱਚ ਦਰਦ ਹੋਣਾ, ਐਨਜਾਇਟੀ, ਚਿੰਤਾ ਦਾ ਵਧਣਾ ਜਾਂ ਸਟੋਨ ਦਾ ਬਣਨਾ, ਇਹ ਸਾਰੇ ਕਿਡਨੀ ਦੇ ਦੋਸ਼ ਬਣ ਜਾਂਦੇ ਨੇ। ਔਰ ਨੈਕਸਟ ਆ ਗਿਆ 6 ਨੰਬਰ, ਮੈਂ ਦੱਸ ਰਿਹਾ ਇਹ ਚ ਮੇਲ ਔਰ ਫੀਮੇਲ ਦੋਨਾਂ ਦੇ ਹੀ, ਮੈਂ ਸਭ ਤੋਂ ਪਹਿਲਾਂ ਫੀਮੇਲ ਦਾ ਦੱਸੂਗਾ, ਓਵਰੀ ਔਰ ਯੂਟਰਸ, ਠੀਕ ਹੈ। ਇਹਦੇ ਵਿੱਚ ਇਰੈਗੂਲਰ ਮੈਂਸਿਸ ਦਾ ਹੋਣਾ, ਹੈਵੀ ਪੇਨ ਪੈਲਵਿਕ ਏਰੀਆ ਦੇ ਵਿੱਚ ਹੋਣਾ, ਔਰ ਓਵਰੀ ਦੇ ਵਿੱਚ ਸਿਸਟ ਬਣਨਾ, ਫਾਈਬ੍ਰਾਇਡ ਇਨ ਯੂਟਰਸ ਔਰ ਟਿਊਬਸ ਦਾ ਬਲੌਕ ਹੋਣਾ, ਇਹ ਦੋਸ਼ ਉਹ ਨੇ ਜਿਹਦੇ ਵਿੱਚ ਲਿੰਫ ਮੈਨੂਫੈਕਚਰ ਨਹੀਂ ਹੋ ਰਿਹਾ, ਹਾਰਮੋਨਸ ਬਣ ਹੀ ਨਹੀਂ ਰਹੇ, ਠੀਕ ਹੈ। ਅੱਗੇ ਮੇਲ ਦੇ ਵਿੱਚ ਜਿਹੜਾ ਹੈਗਾ ਉਹ ਇੰਪੋਰਟੈਂਸੀ ਦਾ ਹੋਣਾ, ਪ੍ਰੋਸਟੇਟ ਦੀ ਸਮੱਸਿਆ ਦਾ ਆ ਜਾਣਾ, ਇਹ ਸਾਰੇ ਇਹ ਮੇਲ ਦੇ ਅੰਦਰ ਚੀਜ਼ਾਂ ਹੋ ਜਾਂਦੀਆਂ ਨੇ। ਪੈਨਕ੍ਰਿਆਸ ਦੇ ਜਿਹੜੇ ਇਹ ਵੀ ਕਿਉਂਕਿ ਗਲੈਂਡ ਹੈ, ਇਹਦੇ ਵਿੱਚ ਜਦੋਂ ਦੋਸ਼ ਆਉਂਦਾ ਹੈ ਤਾਂ ਸਾਡੇ ਅਪਰ ਐਬਡੋਮਨ ਏਰੀਆ ਦੇ ਵਿੱਚ ਪੇਨ ਰਹਿਣ ਲੱਗ ਪੈਂਦੀ ਹੈ, ਠੀਕ ਹੈ, ਜਾਂ ਖਾਣਾ ਖਾਣ ਤੋਂ ਬਾਅਦ ਪੇਨ ਰਹਿਣ ਲੱਗ ਪੈਂਦੀ ਹੈ, ਔਰ ਘਬਰਾਹਟ ਹੁੰਦੀ ਹੈ, ਸਰੀਰ ਬਹੁਤ ਜ਼ਿਆਦਾ ਥਕਾਵਟ 'ਚ ਰਹਿੰਦਾ ਹੈ, ਔਰ ਵੋਮਿਟਿੰਗਸ ਆਉਣੀਆਂ ਸ਼ੁਰੂ ਹੋ ਜਾਂਦੀਆਂ, ਤਾਂ ਇਟ ਮੀਨਸ ਪੈਨਕ੍ਰਿਆ ਨਾਲ ਰਿਲੇਟਡ ਦੋਸ਼ ਬਣ ਗਿਆ, ਔਰ ਇਹਦਾ ਮਤਲਬ ਸਾਡਾ ਸਰੀਰ ਲਿੰਫੈਟਿਕ ਟੈਂਪਰਾਮੈਂਟ ਦਾ ਹੈ, ਰਸ ਪ੍ਰਕਿਰਤੀ ਦਾ ਹੈ, ਔਰ ਰਸ ਪ੍ਰਕਿਰਤੀ ਦੇ ਵਿੱਚ ਅਗਰ ਇਸ ਜਗ੍ਹਾ 'ਤੇ ਕੋਈ ਪ੍ਰੋਬਲਮ ਹੈ ਤਾਂ ਪੈਨਕ੍ਰਿਆ ਦੇ ਵਿੱਚ ਸੈਕਰੇਸ਼ਨ ਦੀ ਕਮੀ ਹੋ ਰਹੀ ਹੈ। ਸੈਕਿੰਡ ਆ ਗਿਆ ਲਿੰਫੈਟਿਕ ਯੂਜ, ਮਤਲਬ ਰਸ ਦਾ ਦੀ ਵਰਤੋਂ ਸਰੀਰ ਦੇ ਕਿਹੜੇ ਕਿਹੜੇ ਹਿੱਸੇ ਕਰਦੇ ਨੇ, ਲਾਰਜ ਇੰਟਸਟਾਈਨ ਤੇ ਸਮਾਲ ਇੰਟਸਟਾਈਨ, ਵੱਡੀ ਆਂਤ ਤੇ ਛੋਟੀ ਆਂਤ, ਇਹ ਇਹਨਾਂ ਦੇ ਅੰਦਰ ਰਸਾਂ ਦੀ ਸੈਕਰੇਸ਼ਨ ਬਹੁਤ ਜ਼ਿਆਦਾ ਹੁੰਦੀ ਹੈ, ਜਿਹਦੀ ਹਾਈਪੋ ਹਾਈਪਰ ਜਿਹਨਾਂ ਦੇ ਅੰਦਰ ਬਦਲਾਵ ਆਉਣ ਨਾਲ ਅਗਰ ਵੱਡੀ ਆਂਤ ਦੇ ਵਿੱਚ ਬਦਲਾਵ ਆ ਜਾਵੇ ਤਾਂ ਡਾਇਰੀਆ, ਵੋਮਿਟਿੰਗ, ਲੈਟਰਿੰਗ, ਇਹ ਲੂਜ਼ ਮੋਸ਼ਨ ਵਗੈਰਾ ਸ਼ੁਰੂ ਹੋ ਜਾਂਦੇ ਨੇ, ਫੀਵਰ, ਕੌਨਸਟੀਪੇਸ਼ਨ, ਪਾਇਲਸ ਦੀ ਪ੍ਰੋਬਲਮ, ਠੀਕ ਹੈ ਜੀ, ਔਰ ਭੁੱਖ ਦਾ ਘੱਟ ਜਾਣਾ, ਤਾਂ ਇਹ ਜਿਹੜੇ ਕਿ ਲਿੰਫੈਟਿਕ ਲਿੰਫ ਨੂੰ ਯੂਜ ਕਰਨ ਵਾਲੇ ਦੇ ਵਿੱਚ ਵੱਡੀ ਆਂਤ ਦੇ ਡਿਸਆਰਡਰ ਨੇ। ਛੋਟੀ ਆਂਤ ਦੇ ਡਿਸਆਰਡਰ ਦੇ ਵਿੱਚ ਕੀ ਹੁੰਦਾ ਹੈ, ਇਹਦੇ ਵਿੱਚ ਵੀ ਨੋਜ਼ੀਆ, ਵੋਮਿਟਿੰਗ ਔਰ ਆਰਬੀਸੀ ਲੋ ਜਾਣ ਲੱਗ ਪੈਂਦੇ ਨੇ ਅਗਰ ਛੋਟੀ ਆਂਤ, ਔਰ ਚਮੜੀ ਜਿਹੜੀ ਹੈ ਉਹ ਸਕਿਨ ਹੈ ਜਿਹੜੀ ਉਹ ਪੀਲੇਪਨ ਦੇ ਵਿੱਚ ਹੋਣ ਲੱਗ ਪੈਂਦੀ ਹੈ ਅਗਰ ਛੋਟੀ ਆਂਤ ਦੇ ਵਿੱਚ ਦਿੱਕਤ ਹੁੰਦੀ ਹੈ, ਔਰ ਸਟੂਲ ਦਾ ਜਿਹੜਾ ਕਲਰ ਹੈ ਉਹ ਡਾਰਕ ਹੋਣ ਲੱਗ ਪੈਂਦਾ ਅਗਰ ਛੋਟੀ ਆਂਤ ਪ੍ਰੋਬਲਮ ਹੈ, ਠੀਕ ਹੈ। ਉਸ ਤੋਂ ਅੱਗੇ ਪੇਟ, ਪੇਟ ਦੇ ਵਿੱਚ ਵੀ ਲਿੰਫੈਟਿਕ ਜਿਹੜੇ ਰਸ ਨੇ ਉਹਨਾਂ ਦੀ ਬਹੁਤ ਜ਼ਿਆਦਾ ਵਰਤੋਂ ਹੁੰਦੀ ਹੈ, ਔਰ ਉਹਦੇ ਅਗਰ ਵਿੱਚ ਇਮਬੈਲੈਂਸ ਹੋ ਜਾਣ ਤਾਂ ਪੇਟ ਦੇ ਵਿੱਚ ਜਾਂ ਤਾਂ ਐਸੀਡਿਟੀ ਬਹੁਤ ਜ਼ਿਆਦਾ ਤੇਜ਼ੀ ਨਾਲ ਬਣਨੀ ਸ਼ੁਰੂ ਹੋ ਜਾਂਦੀ ਹੈ, ਠੀਕ ਹੈ, ਘਬਰਾਹਟ ਵੀ ਹੁੰਦੀ ਆ, ਔਰ ਪੇਟ ਦੇ ਵਿੱਚ ਫਿਰ ਦਰਦ ਵੀ ਹੁੰਦੀ ਆ, ਵੋਮਿਟਿੰਗਸ ਵੀ ਹੁੰਦੀਆਂ ਨੇ, ਔਰ ਬਰਨਿੰਗ ਵੀ ਹੁੰਦੀ ਹੈ, ਠੀਕ ਹੈ, ਔਰ ਕਈ ਵਾਰੀ ਹਿਚਕੀ ਵੀ ਸ਼ੁਰੂ ਹੋ ਜਾਂਦੀ ਹੈਗੀ ਹੈ। ਉਸ ਤੋਂ ਬਾਅਦ ਐਸੋਫੇਗਸ ਮੀਨਸ ਫੂਡ ਪਾਈਪ, ਫੂਡ ਪਾਈਪ ਦੇ ਵਿੱਚ ਵੀ ਰਸਾਂ ਦੀ ਬਹੁਤ ਸਾਰੀ ਵਰਤੋਂ ਸਾਡਾ ਸਰੀਰ ਕਰਦਾ ਹੈ, ਖਾਣਾ ਖਾਣ 'ਚ ਦਿੱਕਤ ਆਉਣਾ, ਪੇਨ ਹੋਣਾ, ਚੈਸਟ 'ਤੇ ਬਰਨਿੰਗ ਹੋਣਾ, ਜਲਣ ਹੋਣਾ, ਔਰ ਗੋਲ ਬਲੈਡਰ ਵਾਲੀ ਜਗ੍ਹਾ ਦੇ ਉੱਤੇ ਪੇਨ ਹੋਣਾ, ਪਿੱਤੇ ਵਾਲੀ ਜਗ੍ਹਾ 'ਤੇ, ਔਰ ਐਸੀਡਿਟੀ ਬਣਨਾ, ਇਹ ਫੂਡ ਪਾਈਪ ਦੇ ਡਿਸਆਰਡਰ ਕਾਊਂਟ ਹੁੰਦੇ। ਮੂੰਹ ਦੇ ਵਿੱਚ ਛਾਲੇ ਹੋ ਜਾਣਾ ਜਾਂ ਮਸੂੜਿਆਂ 'ਚ ਜਿਹੜੀ ਬਲੀਡਿੰਗ ਹੋਣਾ ਜਾਂ ਬਹੁਤ ਜ਼ਿਆਦਾ ਗੰਦੀ ਸਮੈਲ ਆਉਣਾ ਮੂੰਹ ਦੇ ਵਿੱਚੋਂ, ਇਹ ਵੀ ਸਾਡੇ ਜਿਹੜੇ ਰਸ ਨੂੰ ਸਹੀ ਨਾ ਯੂਜ਼ ਕਰਨ ਵਾਲੇ ਡਿਸਆਰਡਰ ਹੁੰਦੇ ਨੇ। ਅੱਗੇ ਲਾਸਟ 'ਤੇ ਮੈਂ ਦੱਸਣ ਜਾ ਰਿਹਾ ਪਿੱਤਾ, ਪਿੱਤੇ ਦੇ ਵਿੱਚ ਸਟੋਨ ਦਾ ਬਣਨਾ, ਪਿੱਤੇ ਵਾਲੀ ਜਗ੍ਹਾ 'ਤੇ ਬਹੁਤ ਜ਼ਿਆਦਾ ਦਰਦ ਹੋਣਾ, ਵੋਮਿਟਿੰਗਸ ਹੋਣਾ, ਉਹ ਵੀ ਹਰੇ ਰੰਗ ਦੇ ਵਿੱਚ ਵੋਮਿਟਿੰਗਸ ਦਾ ਆਉਣਾ, ਘਬਰਾਹਟ ਹੋਣਾ, ਬੁਖਾਰ ਹੋਣਾ, ਔਰ ਬਹੁਤ ਜ਼ਿਆਦਾ ਥਕਾਵਟ ਸਰੀਰ ਦੇ ਵਿੱਚ ਰਹਿਣਾ, ਇਹ ਗੋਲ ਬਲੈਡਰ ਦੇ ਡਿਸਆਰਡਰ ਹੁੰਦੇ ਨੇ ਜਦੋਂ ਸਾਡੇ ਸਰੀਰ ਦੇ ਰਸ ਵਰਤੋਂ 'ਚ ਨਹੀਂ ਹੁੰਦੇ। ਤਾਂ ਲਾਸਟ ਦੇ ਵਿੱਚ ਆ ਗਿਆ ਇਹਦੀ ਪੁਰੀਫਿਕੇਸ਼ਨ, ਰਸਾਂ ਦੀ ਸੈਕਰੇਸ਼ਨ ਵੀ ਕਹਿ ਸਕਦੇ ਹਾਂ। ਹੁਣ ਇਹਦੇ ਅੰਦਰ ਥੋੜ੍ਹਾ ਟੈਕਨੀਕਲੀ ਜ਼ਰੂਰ ਰਹਿੰਦਾ, ਲੇਕਿਨ ਮੈਂ ਸਿੰਪਲ ਕਰਕੇ ਦੱਸਣ ਦੀ ਕੋਸ਼ਿਸ਼ ਕਰੂੰਗਾ। ਸਭ ਤੋਂ ਪਹਿਲਾਂ ਕਿਡਨੀ ਦੇ ਜਿਹੜੇ ਗਲੈਂਡ ਨੇ ਉਹ, ਕਿਉਂਕਿ ਉਹ ਸਫਾਈ ਦਾ ਕੰਮ ਕਰਦੇ ਨੇ, ਤਾਂ ਉਹਨਾਂ ਦੇ ਵਿੱਚ ਅਗਰ ਦਿੱਕਤ ਆਉਂਦੀ ਹੈ ਤਾਂ ਉਹਦਾ ਨਿਸ਼ਾਨੀ ਕੀ ਹੁੰਦੀ ਹੈ,
ਸਾਡੀ ਲੋਅਰ ਐਬਡੋਮਨ ਏਰੀਆ 'ਚ ਇੱਕ ਤਾਂ ਪੇਨ ਰਹਿਣ ਲੱਗ ਪੈਂਦੀ ਹੈ, ਧੁੰਨੀ ਤੋਂ ਜ਼ਿਆਦਾ ਲੈਫਟ ਜਾਂ ਰਾਈਟ, ਧੁੰਨੀ ਤੋਂ ਨੀਚੇ ਨਹੀਂ, ਠੀਕ ਹੈ, ਜਾਂ ਲੈਫਟ ਜਾਂ ਰਾਈਟ। ਉਸ ਤੋਂ ਬਾਅਦ ਯੂਰੀਨੇਸ਼ਨ ਦੇ ਟਾਈਮ ਦੇ ਵਿੱਚ ਸਾਨੂੰ ਪੇਨ ਹੁੰਦੀ ਜਾਂ ਜਲਨ ਹੁੰਦੀ ਹੈ, ਪਸ ਸੈੱਲ ਵੱਧ ਜਾਂਦੇ ਨੇ ਜਾਂ ਬਲੱਡ ਆਉਣ ਲੱਗ ਪੈਂਦਾ ਯੂਰਿਨ ਦੇ ਵਿੱਚ, ਠੀਕ ਹੈ, ਔਰ ਸਟੋਨ ਬਣਨ ਲੱਗ ਪੈਂਦਾ, ਸਵੈਲਿੰਗ ਹੋ ਜਾਂਦੀ ਹੈ, ਯੂਰਿਨ ਰਿਟੈਂਸ਼ਨ ਹੋਣ ਲੱਗ ਪੈਂਦੀ ਹੈ, ਔਰ ਪ੍ਰੋਸਟੇਟ ਇਨਲਾਰਜਮੈਂਟ, ਠੀਕ ਹੈ, ਗਦੂਦਾਂ ਦੀ ਪ੍ਰੋਬਲਮ ਬਣ ਜਾਂਦੀ ਹੈ ਜਦੋਂ ਸਾਡੇ ਜਿਹੜੇ ਰਸ ਨੇ ਉਹ ਪ੍ਰੋਪਰ ਸਾਫ਼ ਸਫ਼ਾਈ ਨਹੀਂ ਕਰਦੇ। ਔਰ ਲਾਸਟ ਦੇ ਵਿੱਚ ਹੈਗਾ ਸਵੈਟਿੰਗ ਗਲੈਂਡ, ਪਸੀਨੇ ਨੂੰ ਤਿਆਰ ਕਰਨ ਵਾਲੇ ਜਿਹੜੇ ਗਲੈਂਡ ਹੈ, ਅਗਰ ਇਹ ਨਹੀਂ ਕੰਮ ਕਰਨਗੇ ਤਾਂ ਸਾਡੇ ਜਿਹੜੇ ਰਸ ਨੇ ਉਹ ਉਹਨਾਂ ਦੀ ਪੁਰੀਫਿਕੇਸ਼ਨ ਸੈਕਰੇਸ਼ਨ ਨਹੀਂ ਹੁੰਦੀ। ਇਹਦੇ ਵਿੱਚ ਆ ਗਿਆ ਚਮੜੀ, ਅੱਖਾਂ, ਚਮੜੀ ਅਤੇ ਅੱਖਾਂ ਦਾ ਜਿਹੜਾ ਕਲਰ ਹੈ ਉਹ ਯੈਲੋ ਅਗਰ ਹੋ ਰਿਹਾ ਹੈ ਤਾਂ ਤੁਹਾਡੇ ਪਸੀਨੇ ਦੇ ਵਾਲੇ ਗਲੈਂਡ ਕੰਮ ਨਹੀਂ ਕਰ ਰਹੇ। ਰਾਤ ਨੂੰ ਕੱਪੜੇ ਉਤਾਰਨ ਤੋਂ ਬਾਅਦ ਅਗਰ ਖਾਰਿਸ਼ ਹੁੰਦੀ ਹੈ ਜਾਂ ਰਾਤ ਨੂੰ ਸੌਣ ਟਾਈਮ 'ਤੇ ਖਾਰਿਸ਼ ਵੱਧ ਜਾਂਦੀ ਹੈ, ਇਟਵਿੰਗ ਤੁਹਾਡੇ ਸਵੈਟਿੰਗ ਗਲੈਂਡਸ ਕੰਮ ਨਹੀਂ ਕਰ ਰਹੇ, ਔਰ ਤੁਹਾਡਾ ਜਿਹੜਾ ਯੂਰਿਨ ਹੈ ਉਹ ਉਹਦਾ ਜਿਹੜਾ ਕਲਰ ਹੈ ਉਹ ਲਾਈਟ ਬਰਾਊਨ ਦੇ ਵਿੱਚ ਅਗਰ ਚਲਾ ਗਿਆ, ਠੀਕ ਹੈ, ਤਾਂ ਤੁਹਾਡਾ ਸਵੈਟਿੰਗ ਗਲੈਂਡ ਜਿਹੜੇ ਕੰਮ ਨਹੀਂ ਕਰ ਰਹੇ। ਉਸ ਤੋਂ ਅੱਗੇ ਵੇਟ ਅਗਰ ਲੂਜ਼ ਹੋ ਰਿਹਾ ਹੈ ਔਰ ਸਕਿਨ ਦੇ ਉੱਤੇ ਰੈਸ਼ਸ ਹੋ ਰਹੇ ਨੇ ਜਾਂ ਸਕਿਨ ਦੀ ਸਮੱਸਿਆ ਹੈ ਤਾਂ ਸਕੈਟਿੰਗ ਜਿਹੜੇ ਸਵੈਟਿੰਗ ਗਲੈਂਡ ਨੇ, ਪਸੀਨੇ ਵਾਲੀਆਂ ਜਿਹੜੀਆਂ ਗ੍ਰੰਥੀਆਂ ਨੇ ਉਹ ਸਾਡੀਆਂ ਨਾ ਕੰਮ ਕਰਨ ਦੇ ਤੋਂ ਬਾਅਦ ਸਾਨੂੰ ਚਮੜੀ ਦੇ ਰੋਗ ਮੋਸਟਲੀ ਹੁੰਦੇ ਨੇ। ਸੋ ਇਹਨੂੰ ਕੋਸ਼ਿਸ਼ ਕੀਤੀ ਹੈ ਮੈਂ ਸਿੰਪਲ ਕਰਕੇ, ਨੋ ਡਾਊਟ ਇੱਕ ਜੋ ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕੀਤੀ ਹੈ, ਇਲੈਕਟ੍ਰੋਮੋਪੈਥ ਇੱਕ ਐਕਸਪਰਟ ਦੇ ਲੈਵਲ ਦੀ ਜਾਣਕਾਰੀ ਸੀ, ਲੇਕਿਨ ਮੈਂ ਸਿੰਪਲ ਕਰਕੇ ਸ਼ੋਰਟ ਦੇ ਵਿੱਚ ਤੁਹਾਡੇ ਅੱਗੇ ਰੱਖਿਆ, ਜ਼ਿਆਦਾ ਡਿਫਾਈਨ ਨਹੀਂ ਕੀਤਾ। ਲੇਕਿਨ ਇਹਨੂੰ ਦੱਸਣ ਦਾ ਮਕਸਦ ਇੱਕ ਤਾਂ ਇਹ ਸੀ ਕਿ ਵੀਡੀਓ ਨੂੰ ਦੇਖਣ ਵਾਲੇ ਬਹੁਤ ਸਾਰੇ ਸਰੋਤੇ ਉਹਨਾਂ ਦੀ ਇਲੈਕਟ੍ਰੋਮੋਪੈਥ ਦੇ ਡਾਇਗਨੋਸ ਕਰਨ ਦੇ ਵੇ ਦੇ ਨਾਲ ਥੋੜ੍ਹੇ ਇੰਟਰੋ ਕਰਵਾਉਣਾ, ਕਿਉਂਕਿ ਆਪਾਂ ਇੱਕ ਹੀ ਵੀਡੀਓ ਬਣਾਈ ਸੀ, ਉਸ ਤੋਂ ਬਾਅਦ ਅਗਲੀ ਵੀਡੀਓ ਬਣਾਈਆਂ ਹੀ ਨਹੀਂ ਸੀ ਤਾਂ ਡਾਇਗਨੋਸ ਦੇ ਉੱਪਰ, ਤਾਂ ਉਹ ਜੋ ਵੀ ਵੀਡੀਓ ਦੇਖਦਾ ਸੀ ਉਹ ਪਲਸ ਦੇ ਉੱਤੇ ਉਹਨਾਂ ਦੀ ਗਰਾਰੀ ਫਸ ਜਾਂਦੀ ਸੀ। ਡਾਕਟਰ ਸਾਹਿਬ ਤੁਸੀਂ ਤਾਂ ਅੱਛਾ ਬਹੁਤ ਸਾਰੇ ਨਾ ਕੁਲਵੰਤ ਜੀ ਕਮੇਡੀ ਹੋ ਜਾਂਦੀ ਕਈ ਵਾਰੀ ਸਾਡੇ ਨਾਲ, ਉਹ ਆਣਗੇ ਮੈਂ ਉਹਨਾਂ ਨੂੰ ਕੁਐਸਚਨ ਕਰੂੰ, ਹਾਂਜੀ ਦੱਸੋ ਜੀ, ਤਾਂ ਉਹ ਇਸ ਤਰ੍ਹਾਂ ਬਾਹਰ ਅੱਗੇ ਕਰਨਗੇ, ਡਾਕਟਰ ਸਾਹਿਬ ਤੁਸੀਂ ਇੱਥੋਂ ਆਪੇ ਲੱਭ ਲਓ ਕਹਿੰਦੇ, ਅਤੇ ਤਾਂ ਫਿਰ ਉਹਨਾਂ ਦੀ ਪਲਸ ਡਾਇਗਨੋਸ ਕਰੀ ਦੀ ਹੈ, ਉਹਨਾਂ ਨੂੰ ਅਸੀਂ ਕਦੀ ਨਹੀਂ ਕਿਹਾ ਕਿ ਮੈਂ ਪਲਸ ਡਾਇਗਨੋਸ ਨਹੀਂ ਕਰਨੀ, ਮੈਂ ਤੁਹਾਡੇ ਫੇਸ ਤੋਂ। ਅੱਛਾ ਇੱਕ ਚੀਜ਼ ਅਸੀਂ ਹਮੇਸ਼ਾ ਹੀ ਖਿਆਲ 'ਚ ਰੱਖਦੇ ਹਾਂ, ਨੋ ਡਾਊਟ ਚਾਹੇ ਅਸੀਂ ਫੇਸ ਰੀਡ ਕਰ ਲਿਆ ਹੁੰਦਾ, ਬਾਡੀ ਦਾ ਟੈਂਪਰਾਮੈਂਟ ਰੀਡ ਕਰ ਲਿਆ ਹੁੰਦਾ, ਉਹਦੇ ਹਾਵ ਭਾਵ ਤੋਂ, ਉਹਦੇ ਫੇਸ ਤੋਂ, ਉਹਦੇ ਹੱਥਾਂ ਦੇ ਤੋਂ, ਉਹਦੇ ਜਿਹੜੇ ਨੇਲ ਨੇ ਇਹਦੇ ਜਿਹੜੇ ਨੇਲ ਹੈ ਉਹਦੇ ਤੋਂ, ਉਹਦੇ ਸਾਈਜ਼ ਤੋਂ, ਤਾਂ ਜੱਜ ਅਸੀਂ ਜੋ ਜੋ ਰੀਡ ਕਰਨਾ ਅਸੀਂ ਕਰ ਰਹੇ ਹੁੰਦੇ ਹਾਂ ਉਸ ਟਾਈਮ 'ਤੇ। ਮੋਸਟਲੀ ਮੈਂ ਕਈ ਵਾਰੀ ਸਪੈਕਸ ਵੀ ਯੂਜ਼ ਕਰਦਾ ਹੁਣ, ਕਿਉਂਕਿ 100-150 ਪੇਸ਼ੈਂਟ ਨੂੰ ਇੱਕ ਟਿਕਾ ਕੇ ਅੱਖ ਨਾਲ ਦੇਖਣਾ, ਕਈ ਅੱਖਾਂ ਥੱਕ ਵੀ ਜਾਂਦੀਆਂ ਨੇ, ਤਾਂ ਉਸ 'ਚ ਮੈਂ ਸਪੈਕਸ ਵੀ ਯੂਜ਼ ਕਰਦਾ, ਔਰ ਉਹਦੇ 'ਚ ਮੈਂ ਲੰਬਾ ਟਾਈਮ ਕਰ ਪਾਉਂਦਾ ਇਸ ਪ੍ਰੋਸੈਸ ਨੂੰ ਔਰ ਫਾਸਟ ਕਰ ਲਈਦਾ। ਤਾਂ ਇਹਦੇ ਵਿੱਚ ਕੀ ਹੁੰਦਾ ਕਿ ਮੋਸਟਲੀ ਪੇਸ਼ੈਂਟ ਜਦੋਂ ਸਾਡੇ ਆਪਣੇ ਕੋਲ ਆ ਕੇ ਬੈਠਦੇ ਨੇ, ਇੱਕ ਤਾਂ ਉਹ ਚਾਹੇ ਉਹਨੂੰ ਅਸੀਂ ਡਾਇਗਨੋਸ ਕਰ ਲਿਆ ਕਿ ਇਹ ਦਾ ਡਿਸਆਰਡਰ ਹੈ ਔਰ ਇਸ ਟੈਂਪਰਾਮੈਂਟ ਦਾ ਹੈ ਔਰ ਇਹਨੂੰ ਇਸ ਟੈਂਪਰਾਮੈਂਟ ਦੀ ਹੀ ਰੈਮਡੀਜ਼ ਦੇਣੀ ਹੈ, ਤਾਂ ਉਹ ਹੁਣ ਵੀਡੀਓ ਦੇਖ ਕੇ ਆਇਆ ਹੁੰਦਾ, ਉਹ ਕਹਿੰਦਾ ਜੀ ਡਾਕਟਰ ਸਾਹਿਬ ਤੁਸੀਂ ਪਲਸ ਨਹੀਂ ਡਾਇਗਨੋਸ, ਪਲਸ ਨਹੀਂ ਦੇਖਦੇ, ਤਾਂ ਅਸੀਂ ਫਿਰ ਉਹਦੀ ਪਲਸ ਦੇਖਦੇ ਵੀ ਹੈ, ਅਸੀਂ ਲਓ ਜੀ ਲਓ ਤੁਹਾਡੀ ਪਲਸ ਵੀ ਦੇਖ ਲੈਂਦੇ ਹਾਂ, ਠੀਕ ਹੈ। ਤਾਂ ਹਾਲੇ ਉਹ ਉਹਨੇ ਸਾਨੂੰ ਇੱਕ ਰੋਗ ਦੱਸਿਆ ਹੁੰਦਾ ਬੈਠਣ ਲੱਗੇ, ਅਗਲੇ 12-13 ਸਿਮਟਮ ਅਸੀਂ ਆਪ ਦੱਸਣੇ ਹੁੰਦੇ, ਠੀਕ ਹੈ ਜੀ। ਉਹ ਇੰਨੀ ਗੱਲ ਹੀ ਕਹਿੰਦਾ ਜੀ ਕਿ ਮੇਰੇ ਗੋਡਿਆਂ 'ਚ ਦਰਦ ਹੈ, ਉਹ ਇੰਨੀ ਗੱਲ ਹੀ ਕਹਿੰਦਾ ਮੇਰੇ ਗੋਡੇ ਬਹੁਤ ਦਰਦ ਕਰਦੇ, ਤੇ ਨਾਲ ਹੀ ਅਸੀਂ ਪੁੱਛ ਲੈਂਦੇ ਹਾਂ ਕਿ ਕੀ ਤੁਹਾਡੇ ਪੈਰਾਂ 'ਚ ਤਲੀਆਂ 'ਚ ਜਲਨ ਵੀ ਹੈ, ਕੀ ਤੁਹਾਡੇ ਗਰਦਨ 'ਚ ਵੀ ਅਕੜਾ ਹੈ, ਕੀ ਤੁਹਾਡੇ ਬੈਕ ਇੱਥੇ ਬੈਕ ਦੀ ਵੀ ਸਮੱਸਿਆ, ਡਿਸਕ ਦੀ ਵੀ ਪ੍ਰੋਬਲਮ ਰਹੀ ਹੈ ਪਹਿਲਾਂ ਕਿਤੇ। ਜਦੋਂ ਇਹ ਇਹ ਸਿਮਟਮ ਪੁੱਛ ਲੈਂਦੇ ਹਾਂ ਤਾਂ ਉੱਥੋਂ ਸਾਨੂੰ ਪਤਾ ਲੱਗ ਜਾਂਦਾ, ਕਿਉਂਕਿ ਜੇ ਇਕੱਲੇ ਗੋਡਿਆਂ ਦੀ ਸਮੱਸਿਆ, ਇਕੱਲੇ ਗੋਡਿਆਂ ਦੀ ਸਮੱਸਿਆ ਹੋਣਾ, ਉਹ ਟੈਂਪਰਾਮੈਂਟ ਹੋਰ ਹੁੰਦਾ, ਅਗਰ ਉਹ ਤੁਹਾਡੇ ਪੈਰਾਂ ਤਲੀਆਂ 'ਚ ਜਲਨ ਹੋ ਰਹੀ ਹੈ, ਗਰਦਨ 'ਚ ਕੜਾ ਹੈ, ਕਮਰ ਦੀ ਪ੍ਰੋਬਲਮ ਹੈ, ਤਾਂ ਉਹ ਬਲੱਡ ਟੈਂਪਰਾਮੈਂਟ ਚਲੇ ਜਾਏਗਾ, ਤਾਂ ਇਹਦਾ ਮਤਲਬ ਹੈਗਾ ਕਿ ਉਹਦੇ ਗੋਡਿਆਂ ਤੱਕ ਬਲੱਡ ਦੀ ਸਪਲਾਈ ਨਹੀਂ ਹੈਗੀ, ਜਿਹਦੇ ਨਾਲ ਜਿਹੜਾ ਨਿਊਟ੍ਰੀਸ਼ਨ ਵੈਲਿਊ ਹੈ ਗੋਡਿਆਂ ਦੀ ਜ਼ੀਰੋ ਹੋ ਗਈ ਹੈ, ਨੀਜ਼ ਦੇ ਅੰਦਰ ਤੋਂ ਖੁਸ਼ਕ ਹੋ ਗਏ ਨੇ, ਉੱਥੇ ਜਿਹੜਾ ਲਿਕੁਅਡ ਬਣਨਾ, ਫਲੂਡ ਬਣਨਾ, ਜਿਹੜਾ ਲੁਬਰੀਕੈਂਟਸ ਬਣਨਾ, ਆਇਲ ਬਣਨਾ ਹੁੰਦਾ ਵਾ, ਉਹ ਪ੍ਰੋਪਰ ਨਹੀਂ ਬਣਦਾ, ਕਿਉਂਕਿ ਉਹਦੀ ਟਰਾਂਸਪੋਰਟੇਸ਼ਨ ਦਾ ਕੰਮ ਤਾਂ ਬਲੱਡ ਨੇ ਕਰਨਾ ਸੀ,
तो ब्लड का दोष होने करके तो उन्होंने असं जो रेमडीज वह वाली दिने तो रिजल्ट भी बड़ा परफेक्ट आता है। क्या इस करके जड़िया इलेक्ट्रो रेमडीज ने टैंपरामेंट बेस ने, टैंपरामेंट बेस का मतलब यह होंगे कि मान लो थोड़े को तीन पेशेंट ने डायबिटिक शुगर पेशेंट ने, तीनों पेशेंट नी सेम मेडिसन दे के ठीक नहीं कर सकते। बिल्कुल एक दी लिम्फेटिक डिसऑर्डर हो सकता है, एक दा मिक्स हो सकता है, एक दा कला ब्लड हो सकता है। उदे च टैंपरामेंट रेमेडी सानू बदलनियां पैंदियां ने, फिर जाके वो दोष तिन्ना च इक्को है। बिल्कुल लेकिन टैंपरामेंट अलग अलग होने करके सेम रेमेडीज रिजल्ट नहीं देनगी। तो इस करके असीं मोस्टली आपां पेशेंट नू 15 दिन दी रेमेडीज दिंदे आ। पेशेंट कहिंदा जी असीं तुरंत आए महीने दे दो, असीं उन्हां नूं कहिंदे आ कि तुहाडी 15 दिन तो बाद वाली मेडिसिन वेस्ट हो सकती है, इस करके असीं नहीं देनी। क्यों? पहले 15 दिन दे विच जदों असीं जो असीं ऑब्जर्व कीता हुंदा है टैंपरामेंट, कई बारी उहदे अंदर 19-21 असीं फिर भी मन के चलदे हुंदे कि 19-21 बदलाव दे चांस हुंदे ने, तां 15 दिन बाद पेशेंट सानूं एक तां फीडबैक जल्दी दे जांदा और उहदे नाल पेशेंट दे अंदर अगर अगर तां टैंपरामेंट सही डायग्नोस हो गया फिर तो वो दी सेम कॉन्टिन्यू हो जाती है। अगर वो कहें जी नहीं जी मेरी दर्द वाद गई, ठीक है, तो जा दर्द घट गई, जा आ चीज मेरी वाद गई, आ घट गई, आ ठीक होगी लेकिन आ वाद गई, वो कहें जी आ चीज मेरी ठीक होगी आ वाद गई, तो उदे विच फिर असी उदे टैंपरामेंट जी रेमडीज नू फिर थोड़ा चेंज करके देख रहे, ठीक है। सो ये एक वे हुंदा है रेमडीज का। और नाल ही मैं जुड़ी एक चीज होर भी दस दिया, क्योंकि आप जो अपने को जो पेशेंट आता है, पेशेंट की आदत होंगी है 10 रोग एक गोली की, आप दिने है 10 रोग दिया घट्टो घट 5-7 दवाइया रेमडीज बना, ठीक है, तो वह इस करके होंदिया ने। हम जिम्मे मैं आप वीडियो क्लीयर करता है, काफ़ी कुछ क्लीयर हो गया होगा, ब्लड न बनाने वाला दोष, ब्लड न यूज करने वाला दोष, ब्लड न साफ करने वाला दोष, ठीक है, तिना दो रेमडीज बननिया ने तो वो उस तरीके ही तैयार किया जाता है, ता ही खाने तो पहला, खाने तो बाद, फिर उस तो बाद 10-10 मिनट बाद ये सारे के सारे तंत्र चालू कर स्टार्ट कर। पेशेंट कहना जी मैनु आ रोग है, आप कभी किसी रोग की दवाई नहीं देंगे, असी आप डायग्नोज करना होंगे, ये ऑबजर्व करना होंगे कि तंत्र कि रुकया होया, उस तंत्र नू स्टार्ट करन दी दवाई देनी हुंदी आ, ते ओ तंत्र नू लब्भण लई टैंपरामेंट वल जाना पैंदा, ते आपां जिहड़ी रेमडीज दिंदे फिर टैंपरामेंट बेस हुंदियां ने तां जो तंत्र स्टार्ट हो जाए। रोग नू लै के तो 10 सालां तों झोली च लै के घूम रहा हुंदा, मेरा रोग जी ठीक कर दो जी, ते रोग दे उत्ते सारे नच रहे हुंदे ने, जिहड़ा सिस्टम जिहड़ा तंत्र बिगड़िया हुंदा उहदे हल तक गया ही नहीं हुंदा, ते जदों अपने अपने कोल तंत्र ठीक करवाउण लई आउंदा उह कहिंदे डॉक्टर साहिब एक तो दवाइया ज्यादा ने, एक सू लंबा टाइम खानिया पै रही ने, ठीक है, लेकिन भले पुरुष ने नहीं समझ होंगी कि एक तो 10-15 साल जो पुराना खा खा के अंदर तंत्र होर बिगाड़िया वह भी साढ़े हिस्से आ जाता है, जिम्मेवारी भी साढ़े मोढ़े से आ जाती है। तो अल्टीमेट काउंट सीजन मैटी जी वालों जी एक मॉडर्न नैचुरल हेल्थ साइंस है इलैक्ट्रोहोम्योपैथी, जिदे बहुत सुचजे और सौखे तरीके जिम्मे वात पित कफ ना ईजी कर दिता गया ब्लड और लिम्फेटिक वे देना, ठीक है, और ये इन फ्यूचर जिन्हें भी पेशेंट ठीक होए ने अगे वैलनेस साइंस क्लास अटेंड कर रहे हैं, हम कोर्सिस भी कर रहे हैं, एग्जाम भी चल रहे हैं, तो उन्हें जिन्हें भी अगे अगे कोर्स पास आउट करी जाएंगे और इन फ्यूचर असी ये सारे डायग्नोज वे सारे सिखा जा रहे हैं, ता जो वो अपने नगर दे विच अपने एरिया दे विच अपने टाउन पिंड दे विच शहर दे विच अपने वेलनेस सेंटर खोल के लोगों को डायग्नोस करन और टैंपरामेंट बेस्ड रेमेडीज दे के जिहड़े रुके हुए तंत्र ने उन्हें चालू करिए तो साड़ियां इन्नियां दवाइयां तो साडा खेड़ा छुटे और साडे शरीर की समझ वध जावे। तो इस वीडियो नूं बनाउण दा मकसद भी यही सी कि अज दे मॉडर्न वे दे नाल जो नैचुरल हेल्थ साइंस दे विच कन्वेंशन होई है काउंट सीजन मैटी जी वल्लों ਉਹ ਇਨਵੈਂਸ਼ਨ ਨੂੰ ਆਪਾਂ ਸ਼ੇਅਰ ਕਰੀਏ ਸਾਰਿਆਂ ਦੇ ਨਾਲ ਤੇ ਸੌਖੇ ਤਰੀਕੇ ਨਾਲ ਕਰੀਏ ਤੇ ਸਾਰੇ ਲੋਕ। ਅੱਛਾ ਇਹਦੇ ਵਿੱਚ ਬਹੁਤ ਹੁੰਦਾ ਹੈ ਜਦੋਂ ਤੁਹਾਨੂੰ ਇਹ ਚੀਜ਼ ਸਮਝ ਲੱਗ ਜਾਂਦੀ ਹੈ ਫਿਰ ਤੁਸੀਂ ਆਪਣੇ ਸਰੀਰ ਨੂੰ ਸਮਝ ਜਾਂਦੇ ਹੋ
ਠੀਕ ਹੈ ਬਿਲਕੁਲ ਹੁਣ ਇਸ ਵੀਡੀਓ ਨੂੰ ਜਿਹੜੇ ਲੋਕ ਦੇਖ ਰਹੇ ਨਾ ਉਹਨਾਂ ਨੇ ਆਪਣੇ ਸੁਭਾਅ ਤੋਂ ਆਈਡੀਆ ਲਾ ਲਿਆ ਹੋਣਾ ਵੀ ਮੇਰੇ ਅੰਦਰ ਦੋਸ਼ ਕਿਹੜਾ ਆਣਾ ਬਹੁਤ ਸਾਰੇ ਨੇ ਅੱਡੀ ਵੀ ਚੁੱਕ ਕੇ ਦੇਖ ਲਈ ਹੁਣ ਵੀ ਕਿਹੜੇ ਪਾਸੋਂ ਘਸੀ ਹੈ ਕਈਆਂ ਨੇ ਅੱਡੀ ਤੇ ਛੱਡੋ ਆਪਣੀ ਜੁੱਤੀ ਚੁੱਕ ਕੇ ਦੇਖ ਲਈ ਹੋਣੀ ਉਹੀ ਕਹਿ ਰਿਹਾ ਜੁੱਤੀ ਚੁੱਕ ਕੇ ਦੇਖ ਲਈ ਠੀਕ ਹੈ ਅੱਛਾ ਕਈਆਂ ਨੇ ਆਈਡੀਆ ਲਾਉਣਾ ਹੈ ਘਰ ਦੇ ਸਾਰੇ ਮੈਂਬਰ ਜੋ ਤੁਰਦੇ ਫਿਰਦੇ ਪੈਰਾਂ ਵੱਲ ਦੇਖਣਾ ਵੀ ਤੇਰੀ ਅੱਡੀ ਲੱਗਦੀ ਕਿ ਪੰਜਾ ਲੱਗਦਾ ਹਾਂ ਅੱਛਾ ਜਿਹਨਾਂ ਨੂੰ ਜ਼ਿਆਦਾ ਗੁੱਸਾ ਹੁੰਦਾ ਨਾ ਅੱਗ ਬਬੂਲਾ ਹੁੰਦੇ ਨੇ ਉਹ ਸਾਰੇ ਬਲੱਡ ਟੈਂਪਰਾਮੈਂਟ ਦੇ ਹੁੰਦੇ ਨੇ ਠੀਕ ਹੈ ਜੇ ਸ਼ਾਂਤ ਮਨ ਲਿੰਫੈਟਿਕ ਹੁੰਦੇ ਨੇ ਅੱਛਾ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸ ਦਿਆਂ ਜਿਹੜਾ ਜੀਵਨ ਹੈ ਨਾ ਇਹਦਾ ਅਸੀਂ ਕਈ ਵਾਰੀ ਆਪਸ 'ਚ ਬੈਠੇ ਹੁੰਦੇ ਹਾਂ ਡਾਕਟਰ ਜਿੰਨੇ ਵੀ ਇਲੈਕਟ੍ਰੋਨ ਪੈਸੇ ਨੇ ਤਾਂ ਉਦੋਂ ਅਸੀਂ ਡਿਸਕਸ਼ਨ ਕਰਦੇ ਔਰ ਇਹਦਾ ਬੜਾ ਸਾਨੂੰ ਅੱਛਾ ਕੰਬੀਨੇਸ਼ਨ ਵੀ ਲੱਗਿਆ ਅਸੀਂ ਦੇਖਿਆ ਵੀ ਇੱਕ ਚੀਜ਼ ਹੋਰ ਤੁਸੀਂ ਐਨਾਲਾਈਜ਼ ਕਰਕੇ ਦੇਖ ਸਕਦੇ ਹੋ ਜਿੰਨੇ ਵੀ ਮੈਰਿਡ ਕਪਲ ਨੇ ਅਗਰ ਦੋਨਾਂ ਦਾ ਟੈਂਪਰਾਮੈਂਟ ਬਲੱਡ ਹੋ ਜਾਵੇ ਤਾਂ ਆਪਸ ਕਦੀ ਨੀ ਬਣਨੀ ਅੱਛਾ ਦੇਖੋ ਬਲੱਡ ਟੈਂਪਰਾਮੈਂਟ ਵਾਲੇ ਦੋਨੇ ਅੱਗ ਬਬੂਲਾ ਉਹ ਕਹਿੰਦਾ ਮੇਰੀ ਸੁਣ ਉਹ ਕਹਿੰਦਾ ਮੇਰੀ ਸੁਣ ਤੇ ਦੋਨਾਂ ਦੇ ਵਿੱਚ ਅਗਰ ਇੱਕ ਬਲੱਡ ਵਾਲਾ ਹੋ ਜਾਏ ਇੱਕ ਲਿੰਫੈਟਿਕ ਹੋ ਜਾਏ ਤਾਂ ਬਹੁਤ ਸੋਹਣੀ ਨਿਭਦੀ ਹੈ ਕਿਉਂ ਬਲੱਡ ਵਾਲੇ ਨੇ ਅੱਗ ਬਬੂਲਾ ਹੋ ਜਾਣਾ ਤੇ ਲਿੰਫੈਟਿਕ ਨੇ ਆਪਣੇ ਨੂੰ ਬੋਲ ਲੈਂਦੇ ਇੱਕ ਵਾਰੀ ਠੀਕ ਹੈ ਤੇ ਉਹ ਨਿਭ ਗਈ ਪਲੱਸ ਬਾਅਦ ਚ ਬਲੱਡ ਵਾਲੇ ਨੇ ਸੋਰੀ ਵੀ ਮੰਗ ਲੈਣੀ ਸੋਰੀ ਮੈਂ ਅੱਜ ਤੁਹਾਨੂੰ ਨਾ ਗਲਤ ਬੋਲ ਗਿਆ ਗੁੱਸੇ ਚ ਨਿਭ ਗਈ ਨਾ ਠੀਕ ਹੈ ਤਾਂ ਇਹ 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 ਮੈਂ ਸ਼ਾਰਟ ਦੇ ਵਿੱਚ ਦੱਸਿਆ ਔਰ ਜਿੰਨੇ ਵੀ ਦਰਸ਼ਕ ਦੇਖ ਵੀ ਰਹੇ ਨੇ ਉਹ ਇਹਨੂੰ ਐਨਾਲਾਈਜ਼ ਵੀ ਕਰ ਸਕਦੇ ਨੇ ਔਰ ਅਸੀਂ ਕਈ ਵਾਰੀ ਹੱਸਦੇ ਹੁੰਦੇ ਹਾਂ ਕਿ ਹੁਣ ਜਦੋਂ ਕਦੋਂ ਕਿਸੇ ਦਾ ਫੈਮਿਲੀ 'ਚ ਰਿਸ਼ਤਾ ਹੋਣਾ ਹੈ ਤਾਂ ਟੈਂਪਰਾਮੈਂਟ ਵਾਈਸ ਚੈੱਕ ਕਰਕੇ ਲਿਆ ਕਰਨਾ ਮੁੰਡਾ ਸਾਡਾ ਬਲੱਡ ਟੈਂਪਰਾਮੈਂਟ ਦਾ ਤੇ ਕੁੜੀ ਲਿੰਫੈਟਿਕ ਟੈਂਪਰਾਮੈਂਟ ਦੀ ਚਾਹੀਦੀ ਸਾਨੂੰ ਕਾਰਡ ਦੇ ਉੱਤੇ ਜਿਹੜੇ ਉਹਦੇ 'ਚ ਅਖਬਾਰਾਂ 'ਚ ਐਡ ਦੇਣੀ ਉਹ ਵੀ ਐਂ ਦੇਣਗੇ ਉਹ ਵੀ ਐਂ ਮੁੰਡਾ ਸਾਡਾ ਬਲੱਡ ਟੈਂਪਰਾਮੈਂਟ ਦਾ ਸਾਨੂੰ ਕੁੜੀ ਚਾਹੀਦੀ 5 ਫੁੱਟ 9 ਇੰਚ ਦੀ ਤੇ ਇੰਨਾ ਪੜੀ ਦੀ ਟੈਂਪਰਾਮੈਂਟ ਚਾਹੀਦੀ ਸੋ ਇਹ ਨਵੇਂ ਸ਼ਬਦ ਐਡ ਹੋਏ ਨੇ ਨਵੀਂ ਵੋਕੈਬਲਰੀ ਐਡ ਹੋਈ ਹੈ ਬਲੱਡ ਟੈਂਪਰਾਮੈਂਟ ਲਿੰਫੈਟਿਕ ਟੈਂਪਰਾਮੈਂਟ ਅੱਗੇ ਅੱਗੇ ਇਹਨੂੰ ਆਪਾਂ ਹੋਰ ਨਰਿਸ਼ਮੈਂਟ ਕਰਦੇ ਜਾਵਾਂਗੇ ਹੋਰ ਇਹਦੇ ਵਿੱਚ ਇਹਨੂੰ ਸਿੰਪਲੀਫਾਈ ਕਰਦੇ ਜਾਵਾਂਗੇ ਤਾਂ ਜੋ ਇਸ ਮਾਡਰਨ ਨੈਚੁਰਲ ਸਾਇੰਸ ਦੀ ਸਮਝ ਸਾਡੇ ਪਰਿਵਾਰਾਂ ਦੇ ਵਿੱਚ ਹੋਰ ਵਧੇ ਜੀ ਬਹੁਤ ਧੰਨਵਾਦ ਡਾਕਟਰ ਸਾਹਿਬ ਤੁਸੀਂ ਪੂਰੇ ਵਿਸਥਾਰ ਨਾਲ ਅੱਜ ਮੈਂ ਕਹਿੰਦਾ ਪੂਰੇ ਮੂਡ 'ਚ ਤੁਸੀਂ ਤੇ ਪੂਰੇ ਵਿਸਥਾਰ ਦੇ ਨਾਲ ਐਨ ਮਤਲਬ ਜਿਵੇਂ ਕਹਿੰਦੇ ਨੇ ਵੀ ਇੱਕ ਇੱਕ ਚੀਜ਼ ਨੂੰ ਚੋ ਕੇ ਜਿਹੜਾ ਤੁਸੀਂ ਸਾਰੇ ਦਰਸ਼ਕਾਂ ਦੇ ਸਾਹਮਣੇ ਰੱਖ ਦਿੱਤਾ ਹੈਗਾ ਤੇ ਮੈਨੂੰ ਲੱਗਦਾ ਕਿ ਇਸ ਤੋਂ ਜ਼ਿਆਦਾ ਵਿਸਥਾਰ ਦੇ ਵਿੱਚ ਸ਼ਾਇਦ ਦੱਸਿਆ ਨਹੀਂ ਜਾ ਸਕਦਾ ਬਹੁਤ ਸਾਰੀਆਂ ਚੀਜ਼ਾਂ ਇਹਦੇ 'ਚੋਂ ਤੁਹਾਡੇ ਮੂੰਹ 'ਤੇ ਹੀ ਕਹਿ ਰਿਹਾ ਮੈਂ ਵੀ ਬਹੁਤ ਸਾਰੀਆਂ ਚੀਜ਼ਾਂ 'ਚੋਂ ਸਿੱਖੀਆਂ ਵੀ ਨੇ ਅਤੇ ਨੋਟ ਵੀ ਕੀਤੀਆਂ ਨੇ ਵੀ ਤਾਂ ਕਿ ਇਨ ਫਿਊਚਰ ਜੇਕਰ ਕਿਉਂਕਿ ਮੈਂ ਹਰੇਕ ਚੀਜ਼ ਦਾ ਇੱਕ ਵਿਦਿਆਰਥੀ ਹਾਂ ਜਦੋਂ ਵੀ ਕੋਈ ਚੀਜ਼ ਮੈਨੂੰ ਨਵੀਂ ਲੱਗਦੀ ਹੈ ਮੈਨੂੰ ਉਹਦੇ 'ਚ ਨੋਟ ਕਰਨ ਦੇ ਵਿੱਚ ਮੈਨੂੰ ਕੋਈ ਝਿਜਕ ਨਹੀਂ ਹੁੰਦੀ ਕਿ ਜ਼ਿੰਦਗੀ ਦੇ ਵਿੱਚ ਜੇਕਰ ਇਹ ਚੀਜ਼ਾਂ ਕੁਛ ਆਪਣੇ ਸ਼ਾਮਿਲ ਕਰਾਂਗੇ ਤਾਂ ਬਹੁਤ ਸਾਰੀ ਜ਼ਿੰਦਗੀ ਦੇ ਵਿੱਚ ਅੱਗੇ ਚੱਲ ਕੇ ਕੰਮ ਵੀ ਆਉਂਦੀਆਂ ਨੇ ਅਤੇ ਇਹ ਚੀਜ਼ਾਂ ਮੈਂ ਵੀ ਨੋਟ ਕੀਤੀਆਂ ਨੇ ਅਤੇ ਮੈਨੂੰ ਲੱਗਦਾ ਕਿ ਬਹੁਤ ਸਾਰੇ ਦਰਸ਼ਕਾਂ ਨੇ ਵੀ ਇਹ ਚੀਜ਼ਾਂ ਨੋਟ ਕੀਤੀਆਂ ਹੋਣੀਆਂ ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਇੰਨਾ ਕੀਮਤੀ ਸਮਾਂ ਜਿਹੜਾ ਉਹ ਸਾਡੇ ਦਰਸ਼ਕਾਂ ਵਾਸਤੇ ਨਾਲ ਜਿਹੜਾ ਉਹ ਸਾਂਝਾ ਕੀਤਾ ਬਹੁਤ ਬਹੁਤ ਧੰਨਵਾਦ ਤੁਹਾਡਾ ਥੈਂਕ ਯੂ ਜੀ ਨਿਊਜ਼ ਏਸ਼ੀਆ ਪੰਜਾਬੀ ਔਰ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਪਿਆਰ ਅਤੇ ਆਸ਼ੀਰਵਾਦ ਇਸੇ ਤਰ੍ਹਾਂ ਬਣਾਈ ਰੱਖਿਓ ਜੀ ਤੁਹਾਡੇ ਲਈ ਰਾਤ ਦਿਨ ਮਿਹਨਤ ਕਰਦੇ ਹਾਂ ਜਿਵੇਂ ਜਿਵੇਂ ਆਸ਼ੀਰਵਾਦ ਸ਼ਾਬਾਸ਼ੀ ਮਿਲਦੀ ਜਾਏਗੀ ਉਵੇਂ ਅੱਗੇ ਅੱਗੇ ਕਦਮ ਹੋਰ ਤੇਜ਼ੀ ਨਾਲ ਵੱਧਦੇ ਜਾਣਗੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਬਹੁਤ ਧੰਨਵਾਦ ਜੀ ਸੋ ਇਹ ਸਨ ਡਾਕਟਰ ਵਰਿੰਦਰ ਸਿੰਘ ਭੁੱਲਰ ਜਿਨ੍ਹਾਂ ਨੇ ਸਾਨੂੰ ਜਾਣਕਾਰੀ ਦਿੱਤੀ ਹੈ ਕਿ ਉਹ ਪਲਸ ਡਾਇਗਨੋਟ ਯਾਨੀ ਨਬਜ਼ ਦੇਖ ਕੇ ਜਿਹੜੇ ਮਰੀਜ਼ ਦੇਖਦੇ ਸੀਗੇ ਤੇ ਬਹੁਤ ਸਾਰੇ ਮਰੀਜ਼ਾਂ ਨੂੰ ਜਿਹੜਾ ਬਿਨਾਂ ਨਬਜ਼ ਦੇਖੇ ਵੀ ਉਹ ਦਵਾਈ ਦੇ ਰਹੇ ਨੇ ਸਿਰਫ ਉਹਨਾਂ ਨੂੰ ਪੁੱਛ ਕੇ ਤੇ ਉਹਦੇ ਪਿੱਛੇ ਦੇ ਕਾਰਨ ਕੀ ਸੀ ਕਿਉਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕਈ ਕਿਸੇ ਦੀ ਨਬਜ਼ ਦੇਖੀ ਜਾਂਦੀ ਹੈ ਤੇ ਕਿਸੇ ਨੂੰ ਕੁਛ ਸਿਮਟਮ ਪੁੱਛ ਕੇ ਹੀ ਦਵਾਈ ਦੇ ਦਿੱਤੀ ਜਾਂਦੀ ਹੈ ਨਾਰਾਜ਼ ਹੋਣ ਵਾਲੀ ਕੋਈ ਗੱਲ ਨਹੀਂ ਸੀ ਇਹਦੇ ਵਿੱਚ ਸਮਝਣ ਦੀ ਲੋੜ ਸੀ ਕਿ ਉਹ ਨਬਜ਼ ਦੇਖਣ ਦੀ ਲੋੜ ਉੱਥੇ ਸੀ ਜਾਂ ਫਿਰ ਉਹਨਾਂ ਦੇ ਚਿਹਰੇ ਦੇ ਉੱਤੇ ਹੀ ਲਿਖਿਆ ਹੋਇਆ ਸੀਗਾ ਵੀ ਇਹਨੂੰ ਆਹ ਬਿਮਾਰੀ ਹੈ ਇਹਨੂੰ ਆਹ ਪ੍ਰੋਬਲਮ ਹੈ ਇਹਦੇ ਇਹਨੂੰ ਆਹ ਤਕਲੀਫ ਹੈ ਅੰਦਰ ਇਹਦੇ ਤੇ ਅੱਜ ਉਹਨਾਂ ਨੇ ਪੂਰਾ ਡਾਕਟਰ ਵਰਿੰਦਰ ਸਿੰਘ ਭੁੱਲਰ ਉਹਨਾਂ ਨੇ ਪੂਰੀ ਚੀਜ਼ ਦਾ ਵਿਸਥਾਰ ਕੱਢ ਕੇ ਸਾਹਮਣੇ ਧਰਤਾ ਵੀ ਉਹ ਆਹ ਚੀਜ਼ਾਂ ਨੋਟ ਕਰਦੇ ਨੇ ਤੇ ਜਿਹਦੇ ਤੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਬੰਦੇ ਨੂੰ ਆਹ ਪ੍ਰੋਬਲਮ ਹੈ ਤੇ ਉਹਦੇ ਹਿਸਾਬ ਨਾਲ ਉਹ ਦਵਾਈ ਦੇ ਦਿੰਦੇ ਨੇ ਸੋ ਤੁਹਾਨੂੰ ਇਹ ਗੱਲਬਾਤ ਕਿਵੇਂ ਲੱਗੀ ਆਪਣੀ ਰਾਏ ਸਾਨੂੰ ਸਾਡੇ ਕਮੈਂਟ ਬਾਕਸ ਜ਼ਰੂਰ ਦੇਣਾ ਜੇਕਰ ਵੀਡੀਓ ਵਧੀਆ ਲੱਗੀ ਹੈ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰ ਦਿਓ ਬਹੁਤ ਸਾਰੇ ਲੋਕਾਂ ਨੂੰ ਇਹ ਜਾਣਕਾਰੀ ਦੀ ਲੋੜ ਹੈ ਤੇ ਇਹ ਜਾਣਕਾਰੀ ਜੇਕਰ ਬਹੁਤ ਸਾਰੇ ਲੋਕਾਂ ਤੱਕ ਪਹੁੰਚੇ ਕਿਤੇ ਜੇ ਉਹਨਾਂ ਚੋਂ ਚੰਦ ਲੋਕ ਵੀ ਇਹਦਾ ਲਾਭ ਲੈ ਲੈਣ ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਕਾਮਯਾਬ ਰਿਹਾ
साडे चैनल नूं सबसक्राइब करना ना भुल्यो। अगली बार फिर हाजिर होवांगे एक नवे मुद्दे एक नवे मेहमान दे नाल। उदों तक मैनूं दिओ इजाजत। धन्नवाद।